हाँ जी, सत श्री अकाल जी सारिया नूं। उम्मीद करदे तुसी सारे वधिया होवोगे ते वधिया ही होना। अज असीं तुहाडे लई जिहड़ा व्लॉग लैके आ रहे, वैसे तो तुहानूं टाइटल तो पता चल ही गया होगा है ना, मेकअप ट्यूटोरियल ते मेकअप दा एवें मेकअप ट्यूटोरियल ते बना तां रहे हां, पर मैं मेकअप इन्ना करदी नहीं हैगी जिवें तुहानूं सारिआं नूं पता है ना, पर मैं जिन्ना कु वी करदी हाँ है ना, या वैसे मैनूं आउंदा वी थोड़ा घट ही है, मैं इन्ना कदे कोशिश भी नहीं कीती हैगी वैसे सीखण दी, ते जिन्ना कु आउंदा उन्ना कु बनावांगे ते तुहानूं वी दिखावांगे। पहला रबाब आ गई इधर जिन्ना क मतलब रबाब ने बना दिता उन्ना क बनावे। एक असं पिछे जी ना व्लॉग पाया उस ना पैक लगाया सीगा, तो वह पैक बारे सारे मैसेज सारे कमेंट ही उस रिलेटिड आए थे, परसनली भी मैसेज आए थे उस पैक के बारे, तो वह पैक कि है ना उस बारे भी ये दसागे, तो होर भी जेडे जेडे प्रोडक्ट मैं यूज़ करती हाँ उन्होंने बारे भी दसागे जे रबाब ने दसन दिता। तो रबाब देंगे कुछ करना की शूज पाला शूज ये कितना टाइम हो गया, दो बजन वाले ने ना दो बजन वाले तेरी नींद का कोई अता पता नहीं, फिर शाम नू सो के रात नू साढ़े ग्यारह बारह बजे रात नू सोगी फिर रबाब की कर रहे हो, की दादू की दिखा रहे सी, फ्लार दिखा रहे सी, देख दिखाई फ्लार किन्ना सोहना है ना रबाब, रबाब पांडा दिखाई पांडा, हाँ फ्लार पांडा दिखाई किथे की है पांडा, ए पांडा आ टीडी किथे आ थी टीडी दे ऊपर पांडा है, पांडा दे रबाब किवें कर रहे, देखिए पांडा एवें कर रहे है किवें कर छिक मार रहे भाई पांडा छिक नहीं मार रहा, गंदे बच्चे जीभ कढ रहे है ले ये जिधर जी करता तुर पैंदी की अच्छा भी मैं आ रही हूँ कुछ कह के, हजे तक इनू नींद का कोई हो नहीं सोई नहीं हैगी रड़ी ये एम ही फिर रही है, ये की है बाप की है देखा की है दिखाई की है की नाम है अच्छा कौन है बाबे है कौन जूजू जूजू है, और मिक्की कित है मिक्की मिक्की कित है मिक्की ओ सी इधर मिक्की ते आप है मिनी ते मिक्की। असी पिछले काफी टाइम तो ना लिटल एंजल दे डायपर्स यूज कर रहे हैं ते ये काफी ज्यादा वधिया ने, जिमें कि इस दे विच सब तो वधिया चीज यह है कि इस दे विच जिहड़ी येलो लाइन है ना ये वाली सेंटर दे विच जिहड़ी आ रही है यह एक इंडीकेटर का काम करती है, मतलब जो बच्चा ज़्यादा जो ये डायपर लीक होने तो पहला जिहड़ी यह येलो लाइन है यह ब्लू हो जाती है, जिस तो आपां नूं पता चल जाता कि डायपर फुल हो गया, जिवें आपां मदर्स है ना कोई काम कर रहे हैं या खाना बना रहे हैं खाना खा रहे हैं उदों नहीं आपां बच्चे नूं देख पाते हैगे, ਤਾਂ ਫਿਰ ਕੋਈ ਹੋਰ ਫੈਮਿਲੀ ਮੈਂਬਰ ਹੁੰਦਾ ਤਾਂ ਉਹ ਦੇਖ ਉਹ ਵੀ ਬਿਨਾਂ ਚੈੱਕ ਕਰੇ ਨਾ ਬੱਚੇ ਨੂੰ ਬਸ ਦੂਰੋਂ ਹੀ ਦੇਖ ਕੇ ਦੱਸ ਸਕਦਾ ਕਿ ਬੱਚੇ ਦਾ ਡਾਇਪਰ ਚੇਂਜ ਕਰਨ ਵਾਲਾ, ਜਿਹੜਾ ਕਿ ਕਾਫੀ ਆਸਾਨੀ ਦਾ ਕੰਮ ਹੈ। ਤੇ ਜਿਹੜਾ ਇਸ ਦਾ ਪੌਪ ਅਪ ਆ ਨਾ ਇਹ 3 ਲੇਅਰਸ ਦੇ ਵਿੱਚ ਬਣਿਆ ਹੋਇਆ ਵੀ, ਜਿਸ ਦੇ ਕਰਕੇ ਇਸ ਤੇ ਜਿਹੜੀ ਲੀਕ ਜਿਹੜੇ ਬੱਚੇ ਨੂੰ ਰੈਸ਼ਿਸ ਦੀ ਪ੍ਰੋਬਲਮ ਆਉਂਦੀ ਹੈ ਹਨਾ ਉਸ ਦੀ ਪ੍ਰੋਬਲਮ ਨਹੀਂ ਆਉਂਦੀ, ਬਿਲਕੁਲ ਸੌਫਟ ਹੈ। ਤੇ ਇਸ ਦੀ ਜਿਹੜੀ ਇਲਾਸਟਿਕ ਹੈ ਇਹ ਇੱਥੇ ਕਮਰ 'ਤੇ ਵੀ ਹੈਗੀ ਆ ਅਤੇ ਥਾਈਸ 'ਤੇ ਵੀ ਹੈਗੀ, ਉਹ ਵੀ 360 ਡਿਗਰੀ ਦੇ ਵਿੱਚ ਹੈ, ਜਿਸ ਦੇ ਕਰਕੇ ਕਿ ਜੇ ਬੱਚੇ ਦਾ ਡਾਇਪਰ ਪੂਰਾ ਫੁੱਲ ਵੀ ਹੋ ਜਾਂਦਾ ਤਾਂ ਉਹ ਲੀਕ ਨਹੀਂ ਹੁੰਦਾ, ਕਾਫੀ ਚੰਗੀ ਤਰ੍ਹਾਂ ਅਬਜ਼ਰਵ ਕਰ ਲੈਂਦਾ। ਜਿਵੇਂ ਕਈ ਬੱਚੇ ਨਾ ਹੁਣ ਸਰਦੀ ਸ਼ੁਰੂ ਹੋ ਰਹੀ ਹੈ ਸੁੱਸੂ ਜ਼ਿਆਦਾ ਕਰਦੇ ਨੇ ਇਰੀਟੇਟ ਜ਼ਿਆਦਾ ਹੁੰਦੇ ਨੇ ਤਾਂ ਬੱਚੇ 'ਚ ਉਹ ਪ੍ਰੋਬਲਮ ਨਹੀਂ ਆਉਂਦੀ ਹੈਗੀ। ਅਤੇ ਇਹ ਵਾਲੇ ਡਾਇਪਰ 'ਚ ਜਿਹੜੀ ਫਿਟਿੰਗ ਆ ਉਹ ਬੱਚੇ ਨੂੰ ਕਾਫੀ ਜ਼ਿਆਦਾ ਵਧੀਆ ਆਉਂਦੀ ਹੈ, ਅਤੇ ਇਹ ਸਮਾਲ ਮੀਡੀਅਮ ਅਤੇ ਲਾਰਜ ਤਿੰਨੋਂ ਸਾਈਜ਼ਸ ਦੇ ਵਿੱਚ ਆਉਂਦਾ ਹੈ, ਅਤੇ ਇਸ ਦੇ ਨਾਲ ਹੀ ਇਹ 12 ਘੰਟੇ ਤੱਕ ਇਸ ਦੇ ਲੀਕੇਜ ਦਾ ਕੋਈ ਖਤਰਾ ਨਹੀਂ ਹੈਗਾ। ਅਤੇ ਇਸ ਦੀ ਜਿਹੜੀ ਕਾਟਨ ਯੂਜ਼ ਕੀਤੀ ਹੋਈ ਹੈ ਇਹਨਾਂ ਨੇ ਇੰਨੀ ਜ਼ਿਆਦਾ ਸੌਫਟ ਹੈ, ਬਹੁਤ ਹੀ ਹਾਈ ਕੁਆਲਿਟੀ ਦੀ ਯੂਜ਼ ਕੀਤੀ ਹੋਈ ਹੈ। ਅਤੇ ਜੇ ਤੁਸੀਂ ਇਹਨਾਂ ਨੂੰ ਬਾਏ ਕਰਨਾ ਚਾਹੁੰਦੇ ਹਾਂ ਤਾਂ ਸਾਡੀ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦਿੱਤਾ ਹੋਇਆ, ਤੁਸੀਂ ਉੱਥੇ ਜਾ ਕੇ ਇਹਨਾਂ ਨੂੰ ਬਾਏ ਕਰ ਸਕਦੇ ਹੋ। ਹਾਂਜੀ, ਪਹਿਲਾਂ ਅਸੀਂ ਰਬਾਬ ਦੇ ਹੋਰ ਕੰਪਨੀ ਦਾ ਡਾਇਪਰ ਲਗਾਉਂਦੇ ਸੀ, ਉਸ ਦੇ ਵਿੱਚ ਇਹ ਕਾਫੀ ਜ਼ਿਆਦਾ ਅਨਕੰਫਰਟੇਬਲ ਮਹਿਸੂਸ ਕਰਦੀ ਸੀਗੀ, ਅਤੇ ਹੁਣ ਅਸੀਂ ਲਿਟਲ ਏਂਜਲ ਦਾ ਯੂਜ਼ ਕਰ ਰਹੇ ਹਾਂ ਤਾਂ ਉਸ ਦੇ ਨਾਲ ਇੱਕ ਸਾਰਾ ਦਿਨ ਖੁਸ਼ ਰਹਿੰਦੀ ਹੈ ਅਤੇ ਨਾਲ ਕਾਫੀ ਕੰਫਰਟੇਬਲ ਮਹਿਸੂਸ ਕਰਦੀ ਹੈ। ਅਤੇ ਮੈਂ ਸਭ ਤੋਂ ਪਹਿਲਾਂ ਹੁਣ ਫੇਸ ਵਾਸ਼ ਕਰ ਲਿਆ, ਅਤੇ ਮੈਂ ਕਿਧਰੇ ਵੀ ਜਾਣਾ ਹੁੰਦਾ ਨਾ ਮੈਂ ਹਿਮਾਲਿਆ ਦਾ ਫੇਸ ਵਾਸ਼ ਯੂਜ਼ ਫੇਸ ਪੈਕ ਯੂਜ਼ ਕਰਦੀ ਹਾਂ। ਇਹ ਪ੍ਰਮੋਸ਼ਨ ਨਹੀਂ ਹੈਗੀ, ਵੈਸੇ ਬਹੁਤ ਜ਼ਿਆਦਾ ਵਧੀਆ ਚੀਜ਼ ਆ, ਇਹ ਆਉਂਦਾ ਵੀ ਮੈਨੂੰ ਲੱਗਦਾ
10 20 ਰੁਪਏ ਦਾ ਹੀ ਹੈ ਇਹ ਦੋ ਇੱਕ ਮੈਂ ਪਹਿਲਾਂ ਲਗਾ ਲਿਆ ਸੀਗਾ ਮੈਂ ਇਕੱਠੇ ਹੀ 7-8 ਲਿਆ ਕੇ ਰੱਖਦੀ ਹੁੰਦੀ ਕਿਧਰੇ ਵੀ ਜਾਣਾ ਹੁੰਦਾ ਹੈ ਹਫਤੇ 'ਚ ਆਪਾਂ ਵੈਸੇ 2 ਵਾਰ ਲਾ ਲੈਂਦੇ ਲਾ ਸਕਦੇ ਹਾਂ ਮੈਂ ਫੇਸ਼ੀਅਲ ਨਾਲੋਂ ਜ਼ਿਆਦਾ ਪ੍ਰੈਫਰੈਂਸ ਇਸ ਨੂੰ ਦਿੰਦੀ ਹਾਂ ਮੈਨੂੰ ਬਹੁਤ ਵਧੀਆ ਚੀਜ਼ ਲੱਗਦੀ ਹੈ ਇਹ ਦੇਖਣ ਦੇ ਵਿੱਚ ਤੁਹਾਨੂੰ ਦਿਖਾਉਣਾ ਕੀ ਚੀਜ਼ ਲੱਗਦੀ ਤੁਸੀਂ ਦੱਸਿਓ ਲੱਗਦੀ ਗੋਹੇ ਵਰਗੀ ਆ ਚੀਜ਼ ਵਧੀ ਗੋਹੇ ਉਹ ਉਦਣ ਮੇਰੇ ਵੀ ਲਾਇਆ ਸੀ ਪਰ ਤੁਹਾਨੂੰ ਤਾਂ ਪਤਾ ਨਹੀਂ ਕੋਈ ਫਰਕ ਲੱਗਿਆ ਕਿ ਨਹੀਂ ਪਰ ਮੈਨੂੰ ਤਾਂ ਮੈਨੂੰ ਸੂਟ ਵੀ ਕਰਦਾ ਇਹ ਉਹ ਫੇਸ਼ੀਅਲ ਨਾਲੋਂ ਮੈਨੂੰ ਇਹ ਚੀਜ਼ ਜ਼ਿਆਦਾ ਵਧੀਆ ਲੱਗਦੀ ਹੈ ਨਾਲੇ ਸਸਤੀ ਹੈ ਨਾਲੇ ਆਪਾਂ ਆਪ ਕਰ ਸਕਦੇ ਹਾਂ ਤੇ ਮੇਰੇ ਇੱਕ ਦਿਨ ਹੀ ਲਾਇਆ ਸੀ ਉਦੋਂ ਬਾਅਦ ਜਿੱਦਾਂ ਲਾਉਂਦੀ ਫਿਰ ਤਾਂ ਪਤਾ ਚੱਲਦਾ ਵੀ ਹਾਂ ਵੀ ਬਾਈ ਕੀ ਚੀਜ਼ ਆ ਇੱਕ ਦਿਨ ਲਾ ਕੇ ਬਸ ਆ ਵੀ ਮੈਂ ਤਾਂ ਗੋਰਾ ਹੀ ਨਿਕਲ ਗਿਆ ਮੈਂ ਅੱਜ ਤੱਕ ਤੁਸੀਂ ਮੰਨੋਗੇ ਨਹੀਂ ਕਦੇ ਫੇਸ ਤੇ ਨਾ ਕੁਛ ਵੀ ਨਹੀਂ ਕਦੇ ਯੂਜ਼ ਕਰਿਆ ਕਦੇ ਵੀ ਪਰ ਮੈਂ ਇਹਨੂੰ ਕਿਹਾ ਵਾ ਚੱਲ ਹੁਣ ਯੂਜ਼ ਕਰ ਲੈਣ ਦੇ ਜਵਾਨ ਜਾਂ ਦਿਖਣ ਲੱਗ ਜਾਈਏ ਹੁਣ ਲੰਘ ਗਿਆ ਟਾਈਮ ਇਹਨੂੰ ਲਾ ਕੇ ਉਤਾਰੂੰਗੀ ਫਿਰ ਦੇਖੋ ਕਿੰਨਾ ਫਰਕ ਇਹ ਹੁਣ ਤਾਂ ਹਨਾ ਉਹ ਉਸ ਤੋਂ ਬਾਅਦ ਕਾਫੀ ਹਾਰਡ ਹੋ ਜਾਂਦਾ ਹੁਣ ਇਹ ਜਿਵੇਂ ਜਿਵੇਂ ਹਨਾ 10-15 ਮਿੰਟ ਲਾ ਕੇ ਰੱਖ ਲੈ ਫਿਰ ਕਾਫੀ ਹਾਰਡ ਹੋ ਜਾਂਦਾ ਆ ਕੀ ਯਾਰ ਬਾਬੂ ਕਿੱਥੇ ਬਾਊ ਕਿੱਥੇ ਗਗਨ ਨੂੰ ਬਾਊ ਕਹਿ ਰਹੀ ਆ ਵੀ ਡਰ ਗਈ ਆ ਦੇ ਰੰਗ ਹੁਣ ਕਿੰਨਾ ਕੁ ਨਿਖਰ ਗਿਆ ਉਹ ਪੇਡ ਪ੍ਰਮੋਸ਼ਨ ਨਹੀਂ ਸੀਗੀ ਪੇਡ ਪ੍ਰਮੋਸ਼ਨ ਦਾ ਵੈਸੇ ਪਤਾ ਲੱਗ ਜਾਂਦਾ ਹੁੰਦਾ ਹਨਾ ਵੀ ਡਿਸਕ੍ਰਿਪਸ਼ਨ ਇਹ ਕੋਈ ਪੇਡ ਪ੍ਰਮੋਸ਼ਨ ਨਹੀਂ ਹੈਗੀ ਇਹ ਤਾਂ ਵੈਸੇ ਹੀ ਮੇਕਅਪ ਵਾਲਾ ਬਣਾ ਰਹੇ ਤੁਸੀਂ ਕਹਿਣੇ ਹੁੰਨੇ ਹੋ ਹਨਾ ਵੀ ਦਿਖਾਓ ਤੇ ਮੈਂ ਸਨਸਕ੍ਰੀਨ ਤੇ ਨਾ ਲੋਸ਼ਨ ਮਿਕਸ ਕਰਕੇ ਲਗਾਉਣੀ ਹੁੰਨੀ ਆ ਅੱਛਾ ਇਹ ਵੀ ਆਪਣਾ ਆਪਣਾ ਹਿਸਾਬ ਹੈ ਮੈਨੂੰ ਮਿਕਸ ਕਰਿਆ ਯਾਰ ਠੀਕ ਲੱਗਦਾ ਇਹਦੇ ਨਾਲ ਡਰਾਈ ਹੋ ਇਹਦੇ ਨਾਲ ਕੀ ਹੁੰਦਾ ਫਿਰ ਸਨਸਕ੍ਰੀਨ ਦਾ ਕੰਮ ਵੀ ਹੋ ਜਾਂਦਾ ਤੇ ਉਹਦਾ ਵੀ ਲੋਸ਼ਨ ਦਾ ਵੀ ਮੋਇਸਚਰਾਈਜ਼ ਹੋ ਜਾਂਦੀ ਹੈ ਇਹ ਮੇਰਾ ਪਿਟਾਰਾ ਇਹ ਸਿਰਫ ਇੰਨਾ ਕੀ ਹੈ ਇਹ ਜਦੋਂ ਦਾ ਮੇਰਾ ਵਿਆਹ ਹੋਇਆ ਇੰਨਾ ਕੀ ਹੈ ਇਹ ਵੱਧਦਾ ਨਹੀਂ ਹੈਗਾ ਜਿਹੜਾ ਮੇਰਾ ਸਮਾਨ ਇੰਨਾ ਮਹਿੰਗਾ ਲਿਆਂਦਾ ਪਿਆ ਸੀ ਐਵੇਂ ਐਕਸਪਾਇਰ ਹੋ ਗਿਆ ਪਹਿਲਾਂ ਮੈਨੂੰ ਹੁੰਦਾ ਹੁੰਦਾ ਸੀਗਾ ਵਿਆਹ ਤੋਂ ਪਹਿਲਾਂ ਵੀ ਮੈਂ ਲਗਾਇਆ ਕਰੂੰਗੀ ਪਰ ਬੜਾ ਔਖਾ ਕੰਮ ਲੱਗਿਆ ਬਾਅਦ 'ਚ ਇਹ ਵੀ ਬੇਚਾਰਾ ਹੁੰਦਾ ਘੱਸ ਘੁੱਸ ਗਿਆ ਅਤੇ ਪਹਿਲਾਂ ਨਾ ਇਹ ਆਉਂਦੀ ਹੁੰਦੀ ਸੀਗੀ ਬੀਬੀ ਕਰੀਮ ਅਤੇ ਹੁਣ ਇਹ ਮੈਂ ਲੈਕਮੇ ਦੀ ਸੀਸੀ ਕਰੀਮ ਹੈ ਇਹ ਵੈਸੇ ਮੈਂ ਇਹ ਐਵੇਂ ਨਹੀਂ ਜਾ ਕੇ ਮੈਂ ਤਾਂ ਬੀਬੀ ਕਰੀਮ ਹੀ ਲੈਣ ਗਈ ਸੀਗੀ ਕਿਉਂਕਿ ਮੈਂ ਵਿਆਹ ਤੋਂ ਪਹਿਲਾਂ ਬੀਬੀ ਕਰੀਮ ਲਗਾਉਂਦੀ ਹੁੰਦੀ ਸੀਗੀ ਉਦੋਂ ਕਿਤੇ ਫੰਕਸ਼ਨ ਵਗੈਰਾ 'ਤੇ ਜਾਂਦੀ ਸੀਗੀ ਅਤੇ ਹੁਣ ਉਹ ਕਹਿੰਦੇ ਸ਼ਾਇਦ ਬੰਦ ਹੋ ਗਈ ਹੈ ਪਤਾ ਨਹੀਂ ਉਹਨਾਂ ਕੋਲ ਆਪ ਕੋਲ ਨਹੀਂ ਹੋਣੀ ਹੈਗੀ ਅਤੇ ਫਿਰ ਹੁਣ ਮੈਂ ਇਹ ਲੈ ਕੇ ਆਈ ਸੀਗੀ ਉਹਨਾਂ ਨੇ ਮੈਨੂੰ ਇਹ ਕੰਪਲੈਕਸ਼ਨ ਵਾਲੀ ਦਿੱਤੀ ਸੀਗੀ ਇਹ ਸੀਸੀ ਹੈ ਇਹ ਉਹਦੀ ਹੈ ਲੈਕਮੇ ਦੀ ਹੈ ਇਹ ਮੈਨੂੰ ਜਿੱਥੇ ਜਿੱਥੇ ਲੱਗਦਾ ਜ਼ਰੂਰਤ ਜੀ ਹੈ ਉੱਥੇ ਉੱਥੇ ਲਗਾ ਲੈਂਦੀ ਹਾਂ ਇਹ ਮਤਲਬ ਮੈਂ ਪ੍ਰਾਈਮਰ ਵਗੈਰਾ ਕੁਝ ਨਹੀਂ ਯੂਜ਼ ਕਰਦੀ ਹੈਗੀ ਮੈਂ ਸਿੱਧਾ ਹੀ ਡਾਇਰੈਕਟ ਚੱਲਦੀ ਹਾਂ ਤੇ ਬਸ ਸਪੰਜ ਦੇ ਨਾਲ ਨੂੰ ਵੀ ਚੱਬਜ਼ ਗੁੱਦ ਦੇ ਨਾਲ ਇਹਨੂੰ ਰਬਾਬ ਵੀ ਚੱਕੀ ਫਿਰਦੀ ਹੁੰਦੀ ਅੱਜ ਰਬਾਬ ਨੇ ਚੱਕ ਕੇ ਮੇਰੇ ਚ ਬਹੁਤ ਕਰਿਆ ਇਹ ਐਵੇਂ ਇਹਨੂੰ ਮੈਂ ਪੂਰੇ ਫੇਸ ਤੇ ਹੁਣ ਡੈਪ ਡੈਪ ਕਰ ਟੈਪ ਟੈਪ ਕਰ ਲੈਂਦੀ ਹਾਂ ਇਹ ਵੀ ਮੈਂ ਬਹੁਤ ਜ਼ਿਆਦਾ ਨਹੀਂ ਲਗਾਉਂਦੀ ਹੈਗੀ ਜਿਵੇਂ ਮੈਨੂੰ ਨਾ ਆਪਣੇ ਆਪ ਨੂੰ ਐਵੇਂ ਲੱਗੀ ਜਾਂਦਾ ਵੀ ਜਿਵੇਂ ਨਾ ਨਕਲੀ ਨਕਲੀ ਜਿਹਾ ਬਸ ਐਵੇਂ ਜਿਹੀ ਲੱਗੀ ਜਾਂਦਾ ਫਿਰ ਕੀ ਖਰਾਬ ਆ ਮੂੰਹ ਤੋਂ ਖਰਾਬ ਵੀ ਸਹੀ ਮੈਨੂੰ ਉਹ ਚੀਜ਼ ਜ਼ਿਆਦਾ ਗੰਦੀ ਜਿਹੀ ਲੱਗਦੀ ਹੈ ਚਲੋ ਕਈ ਵਾਰ ਸ਼ੂਟ ਵਗੈਰਾ 'ਚ ਕਰਨਾ ਪੈਂਦਾ ਪਰ ਪਰਸਨਲੀ ਮੈਨੂੰ ਵਧੀਆ ਨਹੀਂ ਲੱਗਦਾ ਹੈਗਾ ਅਤੇ ਇਸ ਤੋਂ ਬਾਅਦ ਮੈਂ ਇਹ ਬਰਾਊਨ ਕਲਰ ਦਾ ਆਈਬ੍ਰੋ ਪੈਨਸਲ ਬਰਾਊਨ ਕਲਰ ਦੀ ਯੂਜ਼ ਕਰਦੀ ਹਾਂ ਇਹ ਮੇਰੇ ਇੰਨੇ ਜ਼ਿਆਦਾ ਸੰਘਣੇ ਨਹੀਂ ਹੈਗੇ ਵਾਲ ਮੈਂ ਇਹ ਮੈਂ ਜ਼ਰੂਰ ਲਗਾਉਂਦੀ ਹਾਂ ਕਿਸੇ ਫੰਕਸ਼ਨ ਵਗੈਰਾ 'ਤੇ ਵੈਸੇ ਮੈਂ ਨੋਰਮਲੀ ਵੀ ਲਗਾ ਲੈਂਦੀ ਹੁੰਦੀ ਹਾਂ ਘਰੇ ਨਹੀਂ ਲਗਾਉਂਦੀ ਹੈਗੀ ਵੈਸੇ ਅਤੇ ਉਹਦੇ ਵਿੱਚ ਲਗਾ ਲੈਂਦੀ ਹੁੰਦੀ ਹਾਂ ਜਦੋਂ ਕਿਤੇ ਬਾਹਰ ਅੰਦਰ ਜਾਣਾ ਹੁੰਦਾ ਅੱਛਾ ਤੂੰ ਇਹ ਫੰਕਸ਼ਨ ਵਾਲਾ ਕਰ ਰਹੀ ਹਾਂ ਫੰਕਸ਼ਨ ਵਾਲਾ ਨਹੀਂ ਕਰ ਰਹੀ ਬਸ ਮੈਂ ਨੋਰਮਲ ਜਿਹੜਾ ਡੇਲੀ ਬੇਸਿਸ 'ਤੇ ਵੀ ਬਾਹਰ ਪਟਿਆਲੇ ਪਟਿਊਲੇ ਮਾੜਾ ਮੋਟਾ
ਕਈ ਪਟਿਆਲੇ ਤਾਂ ਵੈਸੇ ਮੈਂ ਕਈ ਵਾਰ ਐਵੇਂ ਵੀ ਚਲੀ ਜਾਂਦੀ ਹੁੰਦੀ ਹਾਂ ਜੇ ਜ਼ਿਆਦਾ ਉਹ ਹੋਵੇ ਟਾਈਮ ਜਾਂ ਨਾ ਹੋਵੇ ਕੱਜਲ ਮੈਂ ਸਿਰਫ ਅੱਖਾਂ ਦੇ ਉਤਲੀ ਉਤਲੀ ਸਾਈਡ ਲਗਾਉਂਦੀ ਹਾਂ ਨੀਚੇ ਨੀ ਲਾਉਂਦੀ ਭਰ ਕੇ ਨੀ ਲਗਾਉਂਦੀ ਮਤਲਬ ਇੱਕ ਉਹ ਹੁੰਦਾ ਹੁੰਦਾ ਜਿਹੜਾ ਐਵੇਂ ਅੱਖਾਂ ਜਿਹੜੇ ਅੱਖਾਂ ਦੇ ਬਾਲ ਜੇ ਨੇ ਇਹਦੇ ਉੱਪਰ ਹਰਾ ਪੀਲਾ ਰੰਗ ਲਗਾਇਆ ਹੋਇਆ ਹੁੰਦਾ ਉਹ ਨੀ ਲਾਉਂਦੀ ਤੂੰ ਉਹ ਨੀ ਮੈਂ ਲਾਉਂਦੀ ਹੈਗੀ ਉਹ ਤਾਂ ਮੈਨੂੰ ਸ਼ਰਮ ਆਉਂਦੀ ਤੇ ਇਸ ਤੋਂ ਬਾਅਦ ਮਸਕਾਰਾ ਤੇਰੇ ਲੌਂਗ ਦਾ ਮਸਕਾਰਾ ਉਹ ਵਾ ਮਸਕਾਰਾ ਲਸ਼ਕਾਰਾ ਹੁੰਦਾ ਕਿ ਮਸਕਾਰਾ ਮਸਕਾਰਾ ਸ਼ਸ਼ਾ ਨਹੀਂ ਸਸਤਾ ਮਸਕਾਰਾ ਮੈਨੂੰ ਕਈ ਵਾਰ ਹੁੰਦਾ ਵੀ ਹੈ ਵੀ ਮੈਂ ਸਿੱਖਾਂ ਪਰ ਫਿਰ ਮੈਂ ਕਿਹਾ ਚੱਲ ਰਬਾਬ ਨਾਲ ਰੋਟੀ ਖਾਣੀ ਮਿਲ ਜਾਊ ਉਹੀ ਬਹੁਤ ਬੜੀ ਗੱਲ ਹੈ ਫਿਰ ਮਸਕਾਰਾ ਲਗਾਇਆ ਅਤੇ ਇਸ ਤੋਂ ਬਾਅਦ ਬਲੱਸ਼ਰ ਇਹ ਮੈਂ ਕਲਰ ਬਾਰ ਦਾ ਯੂਜ਼ ਕਰਦੀ ਹਾਂ ਇਸਦਾ ਕਲਰ ਮੈਂ ਜ਼ਿਆਦਾ ਉਹ ਨਹੀਂ ਲਗਾਉਂਦੀ ਹੈਗੀ ਡਾਰਕ ਜਿਹਾ ਇਹ ਮੈਨੂੰ ਸਭ ਤੋਂ ਵਧੀਆ ਲੱਗਦਾ ਮੇਕਅਪ 'ਚ ਜੇ ਕਿਤੇ ਮਤਲਬ ਵੀਡੀਓ ਵੂਡੀਓ ਬਣਾਉਣੀ ਹੁੰਦੀ ਫਿਰ ਥੋੜ੍ਹਾ ਚੱਕਵਾਂ ਲਾ ਲੈਂਦੇ ਹਾਂ ਜੇ ਕਿਤੇ ਨੋਰਮਲ ਪਟਿਆਲੇ ਫਿਰ ਥੋੜ੍ਹਾ ਜਿਹਾ ਘੱਟ ਲੈਂਦੇ ਹੁੰਦੇ ਯੇ ਬੱਚਾ ਕੌਣ ਆ ਗਿਆ ਰਬਾਬ ਮੰਮਾ ਤਿਆਰ ਹੋ ਰਹੇ ਨੇ ਇਹਨੂੰ ਪਤਾ ਲੱਗ ਜਾਂਦਾ ਜਦੋਂ ਐਵੇਂ ਤਿਆਰ ਹੋ ਰਹੀ ਹੁੰਦੀ ਹੈ ਵੀ ਪਟਿਆਲੇ ਜਾਣਾ ਹੁਣ ਜਾਣਾ ਤਾਂ ਨਹੀਂ ਹੈਗਾ ਪਟਿਆਲੇ ਤਾਂ ਮੈਂ ਜਾ ਆਇਆ ਰਬਾਬ ਪਟਿਆਲੇ ਤਾਂ ਮੈਂ ਅੱਜ ਓਏ ਰਬਾਬ ਮੈਨੂੰ ਬਹੁਤ ਸੋਹਣਾ ਲੱਗਦਾ ਇਹ ਵਾਲਾ ਸ਼ੇਡ ਇਹ ਸਾਰੇ ਸੁੱਟਾਂ ਨਾਲ ਸਭ ਨਾਲ ਇਹੀ ਚਲਾਉਂਦੀ ਹਾਂ ਮੈਂ ਇਹੀ ਜ਼ਿਆਦਾ ਚੱਲਦਾ ਕੀ ਚੱਕ ਲਿਆ ਤੂੰ ਪਹਿਲਾਂ ਰਬਾਬ ਨੇ ਮੇਰੇ ਮੇਕਅਪ ਕੀਤਾ ਉਹ ਗੁੱਦ ਜੀ ਚੱਕ ਕੇ ਮੇਰੇ ਸਾਰੇ ਮੂੰਹ ਤੇ ਐ ਕਰੀ ਇਹਨੇ ਦੇਖਦੀ ਹੋਣੀ ਨਾ ਤੈਨੂੰ ਇਹ ਹੋ ਗਿਆ ਡਨ ਬਸ ਜਮੀ 5 ਮਿੰਟਾਂ ਦਾ ਕੰਮ ਆ ਮੇਰਾ ਤੇ ਮੇਕਅਪ ਫਿਕਸਰ ਐਂਡ ਦੇ ਵਿੱਚ ਇਹ ਥੋੜਾ ਜਿਆਦਾ ਨਹੀਂ ਛਿੜਕਿਆ ਇਹ ਤਾਂ ਆਪ ਹੀ ਹੋ ਮਰਜ਼ ਹੋ ਜਾਏਗਾ ਵਿੱਚ ਬਸ ਇਹ ਚੀਜ਼ ਆ ਬਾਕੀ ਮੈਂ ਸਿਰ ਸੁਰ ਕਰਕੇ ਫਿਰ ਤਿਆਰ ਹੋ ਕੇ ਤੁਹਾਨੂੰ ਬਾਅਦ 'ਚ ਦਿਖਾਉਂਦੀ ਹਾਂ ਇਹ ਆ ਗਈ ਹੁਣ ਆਪਣੀ ਫਾਈਨਲ ਲੁੱਕ ਇਹ ਮੈਂ ਫੁਲਕਾਰੀ ਵਾਲੇ ਸੂਟ ਲਈ ਸ਼ੂਟ ਕਰਨਾ ਸੀਗਾ ਤਾਂ ਕਰਕੇ ਉਹ ਕੀਤਾ ਸੀਗਾ ਮੇਕਅਪ ਕੀਤਾ ਸੀਗਾ ਮੈਂ ਕਿਹਾ ਇਹਦੇ ਨਾਲ ਨਾਲ ਟਿਊਟੋਰੀਅਲ ਬਣਾਉਣਾ ਵੀ ਜਿੰਨਾ ਕੁ ਮੈਂ ਕਰਦੀ ਹਾਂ ਜਾਂ ਜਿੰਨਾ ਕੁ ਮੈਨੂੰ ਆਉਂਦਾ ਐਵੇਂ ਦੱਸ ਵੀ ਫੁਲਕਾਰੀ ਦੇ ਸੂਟ ਦੇ ਹਿਸਾਬ ਨਾਲ ਕਰਿਆ ਦੀ ਕੋਈ ਇੱਕੋ ਤਰ੍ਹਾਂ ਦਾ ਹੀ ਬਸ ਅਸੀਂ ਇੱਕੋ ਤਰ੍ਹਾਂ ਦਾ ਸਾਰਿਆਂ ਨਾਲ ਮੇਰਾ ਆਹੀ ਚੱਲਦਾ ਹੁੰਦਾ ਵੈਸੇ ਕੀ ਬਸ ਲਿਪਸਟਿਕ ਥੋੜ੍ਹਾ ਜਿਹਾ ਮੈਂ ਉਹ ਕਰ ਲੈਂਦੀ ਹਾਂ ਕਿਸੇ ਨਾਲ ਥੋੜ੍ਹੀ ਲਾਈਟ ਲਾ ਲੈਂਦੀ ਹਾਂ ਕਿਸੇ ਨਾਲ ਥੋੜ੍ਹੀ ਡਾਰਕ ਲਾ ਲੈਂਦੀ ਹਾਂ ਅਤੇ ਇਹ ਵੀ ਇੰਨਾ ਕੁ ਟਾਈਮ ਰਬਾਬ ਨੂੰ ਹੁਣ ਵੀ ਮੈਂ ਅੱਧਾ ਘੰਟਾ ਪਹਿਲਾਂ ਸਲਾ ਕੇ ਫਿਰ ਸਲਾ ਕੇ ਬਸ ਐਂ ਚੱਲ ਰਿਹਾ ਹੁਣ ਸਾਡਾ ਇੱਥੇ ਪਿੱਛੇ ਮੈਂ ਸੋਚ ਰਹੀ ਸੀ ਕਿ ਪਹਿਲਾਂ ਮੈਂ ਇੱਧਰ ਸੋਚਿਆ ਸੀਗਾ ਬਾਗ ਟੰਗਣ ਦਾ ਪਰ ਇੱਥੇ ਨੀਚੇ ਫਿਰ ਮਿੱਟੀ ਨਾਲ ਠੀਕ ਜਿਹਾ ਨਹੀਂ ਲੱਗਿਆ ਇਹ ਐਂਟੀਕ ਬਾਗ ਨੇ ਜੀ ਇਹ ਆਹ ਤਾਂ ਮੰਮੀ ਦਾ ਹਨਾ ਵਾਲਾ ਬਾਗ ਡਿਜ਼ਾਇਨ ਵੀ ਬਹੁਤ ਜਿਆਦਾ ਸੋਹਣਾ ਇਹ ਬਾਗ ਦਾ ਚਲੋ ਦੇਖਾਂਗੇ ਇਹਨੂੰ ਸੇ ਮੰਮੀ ਵਾਲਾ ਵੀ ਸੋਹਣਾ ਸ਼ਾਇਦ ਇਹੀ ਫਰੇਮ ਕਰਵਾ ਲਈਏ ਸ਼ਾਇਦ ਇਹਨਾਂ ਦੇ ਵਿੱਚੋਂ ਦੋ ਸੀਗੇ ਬਹੁਤ ਔਖੇ ਮਿਲੇ ਸੀਗੇ ਬੜੇ ਨਹੀਂ ਜਾਂ ਜ਼ਿਆਦਾਤਰ ਦਾਗ ਜੇ ਜਾਂ ਸਕੂਲ ਲੱਗਦੇ ਨੇ ਛਿੱਟੇ ਜੇ ਮੈਨੂੰ ਐਵੇਂ ਲੱਗ ਰਿਹਾ ਜਿਵੇਂ ਆਪਾਂ ਦੂਸਰੇ ਬੁਟੀਕ ਵਾਲੇ ਲਈ ਬਣਾ ਰਹੇ ਹੁੰਦੇ ਸੱਚ ਇਹ ਸੂਟ ਮੇਰਾ ਸਿਲਕ ਦੇ ਉੱਤੇ ਬਣਿਆ ਹੋਇਆ ਅਤੇ ਇਹ ਏ ਲਾਈਨ ਦੇ ਵਿੱਚ ਬਣਿਆ ਹੋਇਆ ਇਹ ਹੈਂਡ ਵਰਕ ਹੈ ਟੋਟਲੀ ਇਹ ਪਿਓਰ ਸਿਲਕ ਦੇ ਉੱਤੇ ਤੁਸੀਂ ਨੈਚੁਰਲ ਕਰੇਪ ਦੇ ਉੱਤੇ ਵੀ ਕਰਵਾ ਸਕਦੇ ਹੋ ਅਤੇ ਇਹਦੇ ਬਾਰਡਰ ਐਵੇਂ ਨੇ ਅਤੇ ਕੰਨੀ ਇਸ ਤਰੀਕੇ ਦੀ ਹੈ ਜੇ ਤੁਸੀਂ ਇਹਨਾਂ ਨੂੰ ਆਰਡਰ ਕਰਨਾ ਤਾਂ ਮੇਰੇ ਬੁਟੀਕ ਵਾਲੇ ਪੇਜ 'ਤੇ ਵੀ ਫੋਲੋ ਉਹ ਕਰ ਸਕਦੇ ਹੋ ਮੈਸੇਜ 'ਤੇ 6284292910 ਦੇ ਉੱਤੇ ਵੀ ਮੈਸੇਜ ਕਰ ਸਕਦੇ ਹੋ ਮੈਸੇਜ ਹੀ ਕਰਿਓ ਬਸ ਆ ਜਾ ਰਬਾਬ ਮਾਣੋ ਆ ਗਈ ਆ ਦੇਖ ਰਬਾਬ ਹੋ ਗਈ ਮਾਣੋ
ਆਜਾ ਆਜਾ ਕਿੱਥੇ ਦੀ ਜਾ ਰਹੀ ਹੈ ਬਿੱਲੀ ਚਲ ਸ਼ੂ ਪਾ ਸ਼ੂ ਪਾ ਸ਼ੂ ਲੈ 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 ਉਹ ਤਾਂ ਉੱਪਰ ਜਾ ਰਹੀ ਆ ਕੀ ਚੱਕ ਰਹੀ ਹੈ ਇਹ ਤਾਂ ਸਭ ਚੱਕਣਾ ਰਵਾ ਸੀ ਚੱਕ ਲਈਆਂ ਚੂੜੀਆਂ ਪੈਰ ਤੇ ਨਾ ਖਾਲੀ ਟੁੱਟ ਗਈ ਟੁੱਟ ਗਈ ਉਹ ਤੋੜਤੀ ਲਿਖ ਲਾ ਹੈ ਕੀ ਅੰਮੀ ਬਹੂ ਦੇ ਨਾ ਬਹੂ ਵੀ ਕਿਉਂ ਨਾ ਖਾਲੀ ਰਵਾ ਕਿੱਥੇ ਆ ਬਹੂ ਹੈ ਆ ਦੇਖ ਆਜਾ ਬਹੂ ਦੇਖ ਕੇ ਹੀ ਮੰਮੀ ਕਹਿੰਦੀ ਬਹੂ ਖੜੀ ਆ ਵਿੱਚੋਂ ਕਾਲੀ ਆ ਰਵਾ ਆਜਾ ਕਾਲੀ ਕਾਲੀ ਬਹੂ ਦੇਖ ਕੇ ਹੀ ਉਹ ਤੇਰੀ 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 ਕੀ ਆ ਦੇਖੀ ਉਹਦੇ ਲਵੇ ਜਾ ਨਹੀਂ ਰਹੀ ਚੱਲ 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 ਅੱਗੇ ਚੱਲ ਆਜਾ ਦੇਖ ਕੇ ਹੀ ਆ ਚੂੜੀਆਂ ਪਾ ਦਿੰਦੇ ਆ ਬਹੂ ਦੇ ਡਾਗੀ ਇਹ ਤਾਂ ਬਸ ਡਰਨਾ ਨਹੀਂ ਹੈਗਾ ਪੁੱਤ ਦੇਖ ਕੇ ਆ ਉਹ ਨਾ ਤਿਆਰ ਹੋਈ ਹੋਈ ਹੈ ਤਿਆਰ ਹੋਈ ਤਿਆਰ ਹੋਈ ਹੈ ਦੇਖ ਕੇ ਪੁੱਤ ਆ ਜਾ ਆ ਜਾ ਪੁੱਤ ਆ ਬਾਲ ਉੱਪਰ ਕਰ ਲੈ ਦੇਖੀ ਆ ਚੱਲੀ ਆ ਦਿਖਾ ਕੇ ਲਿਆਵਾਂ ਚੂੜੀਆਂ ਪਾ ਦਾਂਗੇ ਇਹਦੇ ਲੈ ਦੇਖਣ ਆ ਰਹੇ ਨੇ ਦੋਨੇ ਰੋ ਕੀ ਸੀ ਕੀ ਹੈ ਓਏ ਡਰ ਗਈ ਕਹਿੰਦੀ ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਇੱਕ ਲਹਿੰਗਾ ਲਹਿੰਗੇ ਦੇ ਨਾਲ ਫਰੋਕ ਹੈ ਇਹ ਕਰੇਪ ਦੇ ਉੱਤੇ ਬਣਿਆ ਹੋਇਆ ਤੇ ਕਾਫੀ ਹੈਵੀ ਹੈ ਤੇ ਬ੍ਰਾਈਡਲ ਲੁੱਕ ਦੇ ਵਿੱਚ ਇਹ ਰੈੱਡ ਪੂਰਾ ਜੈੱਟ ਰੈੱਡ ਕਲਰ ਨਹੀਂ ਹੈਗਾ ਥੋੜ੍ਹਾ ਜਿਹਾ ਰੈੱਡ ਤੋਂ ਡਾਰਕ ਹੈ ਥੋੜ੍ਹਾ ਜਿਹਾ ਜ਼ਿਆਦਾ ਨਹੀਂ ਥੋੜ੍ਹਾ ਜਿਹਾ ਅਤੇ ਤੁਸੀਂ ਕਲਰ ਕੋਈ ਵੀ ਕਰਵਾ ਸਕਦੇ ਹੋ ਸਾਰਾ ਹੈਂਡ ਵਰਕ ਦੇ ਵਿੱਚ ਰੈਡੀ ਹੋਇਆ ਹੋਇਆ ਅਤੇ ਇਸ ਦਾ ਜਿਹੜਾ ਦੁਪੱਟਾ ਉਹ ਚਨੂਨ ਦਾ ਦੁਪੱਟੇ ਦੇ ਵਿੱਚ ਐਵੇਂ ਬਾਰਡਰ ਦਿੱਤਾ ਹੋਇਆ ਅਤੇ ਵਿੱਚ ਬੂਟੀ ਹੈ ਐਵੇਂ ਅਤੇ ਪੱਲਿਆਂ ਦੇ ਵਿੱਚ ਐਵੇਂ ਕੋਰਨਰਸ ਦੇ ਵਿੱਚ ਐਵੇਂ ਵਰਕ ਕੀਤਾ ਹੋਇਆ ਇਹ ਵੀ ਹੈਂਡ ਵਰਕ ਦੇ ਵਿੱਚ ਹੈ ਅਤੇ ਇਸਨੂੰ ਫਿਨਿਸ਼ਿੰਗ ਟਿਸ਼ੂ ਦੇ ਨਾਲ ਅਤੇ ਚੰਪਾ ਦੇ ਨਾਲ ਦਿੱਤੀ ਹੋਈ ਹੈ ਅਤੇ ਨੀਚੇ ਲਹਿੰਗਾ ਅਤੇ ਲਹਿੰਗਾ ਵੀ ਕਾਫੀ ਜ਼ਿਆਦਾ ਹੈਵੀ ਹੈ ਇਸਨੂੰ ਕੈਨ ਲੱਗੀ ਹੋਈ ਹੈ ਅਤੇ ਲਹਿੰਗੇ ਦੇ ਨੀਚੇ ਬਾਰਡਰ ਬਣਿਆ ਹੋਇਆ ਜੇ ਤੁਸੀਂ ਇਸਨੂੰ ਔਡਰ ਕਰਨਾ ਤਾਂ ਥੋੜ੍ਹਾ ਟਾਈਮ ਦੇ ਕੇ ਕਰਿਓ ਹੈ ਨਾ ਕਿਉਂਕਿ ਔਡਰ ਜ਼ਿਆਦਾ ਹੋਣ ਕਰਕੇ ਹੈ ਨਾ ਇੰਨੀ ਜਲਦੀ ਪੂਰੇ ਨਹੀਂ ਹੋ ਸਕਦੇ ਹੈਗੇ